ਇਹ ਗੱਡੀ ਆ ਆਪਟਰਾ ਡੀਜ਼ਲ। ਇਹਦੇ ਗੇਅਰ 'ਚ ਆਵਾਜ਼ ਆਉਂਦੀ ਜਿਵੇਂ ਗੇਅਰ 'ਚ ਹੁੰਦੀ ਲੱਗਦੀ ਹੁੰਦੀ ਆ। ਕਲੱਚ ਨੱਪਦੇ ਤੇ ਹਟ ਜਾਂਦੀ ਸੀ। ਇਹਦਾ ਲਾਇਆ ਗੇਅਰ ਥੱਲੇ ਆਪਾਂ। ਇਹਦੇ ਆਹ ਚੱਕਰ ਆ, ਢਿੱਲਾ ਹੋ ਗਿਆ ਸਾਰਾ। ਆਵਾਜ਼ ਆਉਂਦੀ ਵਿੱਚ। ਖੋਲਦੇ ਆਪਾਂ। ਇਹਦੇ ਬੋਲਟ ਸਾਰੇ ਖੁੱਲ ਗਏ। ਇਹ ਪਰ ਲਾ ਦਿਆਂਗੇ ਥੱਲੇ ਹੁਣ। ਖਿੱਚ ਲਾ ਲੈ ਪੇਕਾ ਥੱਲੇ ਦੇ ਫੜਾ। ਮੈਂ ਪਾਵਾਂ ਇੱਧਰੋਂ ਇੱਕ ਪੇਕਾ ਨਹੀਂ ਨਿੱਕਾ ਦੇ ਨਿੱਕਾ ਉੱਤੋਂ ਪਾਣਾ ਦੂਜਾ ਤੂੰ। ਚੱਲ ਖਿੱਚ ਲਾ। ਥੱਲੋਂ ਤਾਂ ਲੈ ਗਈ। ਖਿੱਚ ਲਾ। ਇੱਧਰੋਂ ਲਾ। ਡਬਲ ਜੀ ਆ ਕਰ ਲਾ। ਉਹ ਉਤਲੀ ਆ ਇੱਥੋਂ। ਹੌਲੀ ਚੱਲ ਆ ਪੇਚਕਾ ਨਾ ਕੱਢ ਲਾ ਨਹੀਂ ਤਾਂ ਫਰਕ ਰੱਖ ਇੱਥੋਂ ਭਾਵੇਂ। ਕੱਟ ਵੀ ਖਰਾਬ ਹੋ ਗਈ ਜਮਾਂ ਰਾਵਟਾਂ ਨਿਕਲੀਆਂ। ਬਦਲਣਾ ਆਪਾਂ ਫਰਾਈ ਵੀ ਲਾਵੇ। ਇਹਦਾ ਆਵਾਜ਼ ਕਰਦਾ। ਹੁਣ ਖੋਲਦੇ ਆਪਾਂ। ਢਿੱਲੇ ਕਰਤੇ ਹੁਣ ਆਪਾਂ ਖੋਲ ਦਿਆਂਗੇ। ਇਹਨੂੰ T60 ਲੱਗਦੀ ਹੈ ਰੋਟੀ। ਅਜੇ ਲਾਈਆਂ ਨੂੰ ਮਾੜਾ ਥੱਲੇ ਕਰ ਐਂ ਵੇਲਾ ਹੋਵੇ ਜਿਵੇਂ। ਲੈ ਗਿਆ ਖੁੱਲ ਗਿਆ। ਇਹ ਬਦਲ ਦੇਣਾ ਆਪਾਂ। ਵਿਆਹ ਆਵਾਜ਼ ਕਰਦਾ ਹੈ। ਆਹ ਲਿਆਂਦਾ ਪੁਰਾਣਾ ਆਪਾਂ ਡਿਸਪੋਜ਼ਰ ਮਿਲ ਗਿਆ ਵਧੀਆ। ਇਹ ਸਹੀ ਆਵੇ। ਤਾਂ ਵੀ ਖੜਕੀ ਜਾਂਦਾ। ਆ ਸਹੀ ਆ। ਇਹ ਪਾ ਦਿਆਂਗੇ ਆਪਾਂ। ਫਰਾਈ ਵੀ ਆਪਾਂ ਲਾਤਾ। ਇਹਦੇ ਬੋਲਟ ਲਾ ਦਿਆਂਗੇ, ਟਾਈਟ ਕਰ ਦਿਆਂਗੇ ਫੁੱਲ। ਬਹੁਤ ਟਾਈਟ ਕਰਦੇ ਹਾਂ। ਆਪਾਂ ਕਲਚ ਪਲੇਟ ਪਾਉਣੀ ਆ। ਪੁਰਾਣੀਆਂ ਹੀ ਆ ਇਹ ਪਾਉਣੀ ਆਪਾਂ। ਡਿਸਪੋਜ਼ਰ ਵਧੀਆ ਮਿਲ ਗਈ ਆਪਾਂ ਨੂੰ। ਆ ਵੀ ਡਿਸਪੋਜ਼ਰ ਪਾਉਣੀ ਆਪਾਂ, ਚੰਗੀ ਮਿਲ ਗਈ। ਕਲਚ ਪਲੇਟ ਜੀ
ਆ ਪਾਸਾ ਅੰਦਰ ਪੈਂਦਾ ਹੁੰਦਾ ਇਦਾਂ ਐਂ ਪੈ ਜਾਣਾ ਇਦਾਂ ਪਊਗੀ ਤੇ ਆਪਾਂ ਲਾ ਦੇਣੇ ਪ੍ਰੈਸ ਪੇਟ। ਗੋਟੀ ਦਾ ਆਪਾਂ ਕਲਚ ਸੈਂਟਰ ਬਣਾ ਲਿਆ ਟੇਪ ਲਾ ਕੇ। ਇੱਦਾਂ ਹੋ ਜਾਊਗਾ ਪੂਰਾ ਸੈਂਟਰ 'ਚ ਆ ਗਿਆ। ਹੁਣ ਬਹੁਤ ਟਾਈਟ ਕਰ ਦਿਆਂਗੇ। ਬਹੁਤ ਸਾਰੇ ਟਾਈਟ ਹੋ ਗਏ। ਸੈਂਟਰ ਕਰ ਲਾਂਗੇ ਬੱਚੇ ਦਾ ਲੱਗ ਗਏ ਸਾਰੇ। ਹੁਣ ਆਪਾਂ ਗੇਅਰ ਚਲਾ ਦੇਂਗੇ। ਲਓ ਗੇਅਰ ਚਲਾਤਾ ਆਪਾਂ ਪੈਰ ਲਾ ਦਿਆਂਗੇ। ਘੇਰੇ ਦੇ ਬੋਟ ਲਾ ਦੇ। ਚੱਕ ਦੇ ਹੌਲੀ ਪਿਆਰ ਹੋ ਜਾਏਗਾ। ਬਸ ਖੜ ਜਾ ਇੱਕ ਮਿੰਟ। ਐਕਸਲ ਪਾਤਾ ਇਧਰੋਂ ਆਪਾਂ ਇਧਰੋਂ ਪਾ ਦੇਂਗੇ। ਲਓ ਸਾਰਾ ਕੁਝ ਫਿੱਟ ਕਰਤਾ ਆਪਾਂ ਤੇ ਹੁਣ ਆਪਾਂ ਪਾਉਣਾ ਗੇਅਰ ਵਾਲਾ। ਆ ਲੱਗਾ ਨਾਟ ਦਾ ਆਵੇ 13 ਦਾ ਤੇ ਪੈ ਜਾਊਗਾ। ਖੋਲ ਲਗਾ ਇੱਥੋਂ ਦਾ ਪੀਕ ਦੇ ਲੈ ਵੀ ਆ ਜਾ ਪਾ ਦੇ ਸੀਲ ਚ। ਸਹੀ ਸੀਲ ਪੁਰਾਣਾ ਹੀ ਪਾ ਦੇਣਾ ਆਪਾਂ। ਪੈ ਗਿਆ ਸੀਲ। ਨਾਟ ਲਾ ਦੇंगे। रखता बैटरी बूटरी रख के कर देंगे स्टार्ट। गड्डी करती स्टार्ट आप कोई आवाज़ नहीं आती गेयर चों ओके आ सारा ओके।